ਹੈਲੋ एवरीवन ਕੀ ਤੁਸੀਂ ਜਾਣਦੇ ਹੋ ਜਦੋਂ ਆਪਾਂ ਨੂੰ ਛਿੱਕ ਆਉਂਦੀ ਹੈ ਤਾਂ ਸਾਰੇ ਪਰਮਾਤਮਾ ਦਾ ਨਾਮ ਕਿਉਂ ਲੈਂਦੇ ਨੇ। ਕੋਈ ਕਹਿੰਦਾ ਗੋਡ ਬਲੈਸ ਯੂ, ਕੋਈ ਕਹਿੰਦਾ ਜੈ ਮਾਤਾ ਦੀ ਤੇ ਕੋਈ ਕਹਿੰਦਾ ਵਾਹਿਗੁਰੂ ਵਾਹਿਗੁਰੂ। ਤਾਂ ਇਹ ਕਿਉਂ ਕਹਿੰਦੇ ਨੇ? ਕਿਉਂਕਿ ਜਦੋਂ ਵੀ ਆਪਾਂ ਨੂੰ ਛਿੱਕ ਆਉਂਦੀ ਹੈ ਨਾ ਤਾਂ ਮਿਲੀ ਸੈਕਿੰਡ ਦੇ ਲਈ ਆਪਣਾ ਹਾਰਟ ਰੁਕ ਜਾਂਦਾ ਹੈ, ਆਪਣੇ ਦਿਲ ਦੀ ਧੜਕਨ ਰੁਕ ਜਾਂਦੀ ਹੈ, ਬੰਦ ਹੋ ਜਾਂਦੀ ਹੈ। ਤਾਂ ਕਰਕੇ ਪਰਮਾਤਮਾ ਦਾ ਨਾਮ ਲਿਆ ਜਾਂਦਾ ਕਿਉਂਕਿ ਪਰਮਾਤਮਾ ਜੋ ਕਰਦਾ ਚੰਗਾ ਕਰਦਾ। इस लिए जो भी छिक आती आपां नूं तां परमात्मा का नाम लिया जाता है। जे जानकारी वधिया लगी तो लाइक कर दिओ, वीडियो नूं ज़्यादा तो ज़्यादा शेयर करियो। जे हले तक चैनल नूं सबसक्राइब नहीं किया तो प्लीज़ सबसक्राइब चैनल। धन्यवाद।